ਸ੍ਰੀ ਗੁਰੂ ਨਾਨਕ ਪਦ ਪੰਕਜ ਬੰਦਨ, ਪਦ ਪੰਕਜ ਬੰਦਨ। ਸਿਮਰੋ ਅੰਗਦ ਦੋਖ ਨਿਕੰਦਨ, ਗੁਰੂ ਅਮਰਦਾਸ ਹਿਰਦੈ ਨਿਤ ਧਿਆਵੋ, ਹਿਰਦੈ ਨਿਤ ਧਿਆਵੋ। ਸ਼੍ਰੀ ਗੁਰੂ ਰਾਮਦਾਸ ਗੁਣ ਗਾਵੋ, ਸ਼੍ਰੀ ਅਰਜਨ ਵਿਘਨਨ ਕੇ ਨਾਸਕ, ਵਿਘਨਨ ਕੇ ਨਾਸਕ। ਸ਼੍ਰੀ ਹਰਿਗੋਬਿੰਦ ਸ਼ੁਭ ਸੁਮਤ ਪ੍ਰਕਾਸ਼ਕ, ਸ਼੍ਰੀ ਹਰਿ ਰਾਏ ਨਮੋ ਕਰ ਜੋਰੀ, ਨਮੋ ਕਰ ਜੋਰੀ। ਸ਼੍ਰੀ ਹਰਿ ਕ੍ਰਿਸ਼ਨ ਮਨਾਏ ਬਹੋਰੀ, ਗੁਰੂ ਤੇਗ ਬਹਾਦਰ ਪਰਮ ਕਿਰਪਾਲਾ ਜੀ, ਪਰਮ ਕਿਰਪਾਲਾ। ਸ਼੍ਰੀ ਗੁਰੂ ਗੋਬਿੰਦ ਸਿੰਘ ਵਿਸਾਲਾ, ਤਰੋਂ ਤਰਾ ਪਰ ਪੁੰਨ ਪੁੰਨ ਸੀਸਾ ਜੀ, ਪੁੰਨ ਪੁੰਨ ਸੀਸਾ। ਬੰਦਾ ਵਾਰ ਬਾਰ ਜਗਦੀਸਾ, ਜਿਸ ਮਹਿ ਅੰਮ੍ਰਿਤ ਗਿਆਨ ਹੈ, ਮਾਣਕ ਭਗਤ ਵੈਰਾਗ। ਸ਼੍ਰੀ ਗੁਰੂ ਗ੍ਰੰਥ ਸਾਹਿਬ ਉਧਦ, ਬੰਦੋ ਕਰ ਅਨੁਰਾਗ। ਸ਼੍ਰੀ ਗੁਰ ਸ਼ਬਦ ਕਮਾਏ ਜਿਨ, ਜੀਤੇ ਪੰਚ ਵਿਕਾਰ। ਤਿਨ ਸੰਤਨ ਕੋ ਬੰਦਨਾ, ਸਿਰ ਚਰਨਨ ਪਰ ਤਾਰ। ਏਕ ਓੰਕਾਰਾ ਸਤਿਗੁਰੂ, ਤੇ ਪ੍ਰਸਾਦ ਸਚਿ ਹੋਏ। ਵਾਹਿਗੁਰੂ ਜੀ ਕੀ ਫਤਿਹ, ਬਿਘਨ ਬਿਨਾਸਨ ਸੋਏ। ਵਾਹਿਗੁਰੂ ਜੀ ਕੀ ਫਤਿਹ, ਬਿਘਨ ਬਿਨਾਸਨ ਸੋਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੋਹਰਾ ਸਭਨ ਸੁਨਿਓ ਗੁਰ ਬਾਕ ਕੋ, ਪਏ ਤਿਆਰ ਸਮੁਦਾਏ। ਆਯੁਧ ਗਨ ਸਿੰਘਨ ਧਰੇ, ਹੋਏ ਸਵਦਾਨ ਤਦਾਏ। ਸਭਨ ਸੁਨਿਓ ਗੁਰ ਬਾਕ ਕੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਾਨ ਰਾਜ, ਭਾਨਾਨ ਭਾਨ, ਦੇਵਾਨ ਦੇਵ, ਉਪਮਾ ਮਹਾਨ, ਚੌਰ ਛਤਰ ਤਖਤ ਦੇ ਮਾਲਕ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਦੀ ਪਾਵਨ ਗੋਦੀ ਦਾ ਆਨੰਦ ਪ੍ਰਾਪਤ ਕਰਹੀ ਗੁਰੂ ਸਵਾਰੀ ਸਾਧ ਸੰਗਤ ਜੀਓ। ਸਤਿਗੁਰੂ ਪਾਤਸ਼ਾਹ ਜੀ ਨੇ ਰਹਿਮਤ ਕਰਕੇ ਸਾਨੂੰ ਆਪਣੇ ਚਰਨਾਂ 'ਚ ਬੈਠਣ ਦੀਆਂ ਇਹ ਅਮੋਲਕ ਸੁਭਾਗ ਭਰੀਆਂ ਘੜੀਆਂ ਬਖਸ਼ੀਆਂ ਨੇ। ਆਪ ਜੀ ਨੇ ਸਤਿਕਾਰਯੋਗ ਗਿਆਨੀ ਜੀ ਪਾਸੋਂ ਭਾਈ ਸਾਹਿਬ ਭਾਈ ਗੁਰਦਾਸ, ਤਿਨਾਂ ਦੇ ਬਚਨਾਂ ਦੀ ਵਿਚਾਰ ਸਰਵਣ ਕੀਤੀ ਹੈ। ਉਪਰੰਤ ਪਿਆਰਿਓ, ਸਤਿਗੁਰੂ ਕਲਗੀਧਰ ਪਾਤਸ਼ਾਹ ਸਵਾਮੀ, ਫੌਜਾਂ ਦੇ ਜਰਨੈਲ, ਨੀਲੇ ਘੋੜੇ ਦੇ ਸ਼ਾਹ ਸਵਾਰ, ਚਿੱਟੀਆਂ ਬਾਜਾਂ ਵਾਲੇ ਪਾਤਸ਼ਾਹ, ਤਿਨਾਂ ਦੇ ਪਾਵਨ ਇਤਿਹਾਸ ਦੀ ਲੜੀ ਕੱਲ੍ਹ ਦੇ ਦੀਵਾਨ ਵਿੱਚ ਮਹਾਰਾਜ ਜੀ ਦੀ
ਮਿਹਰ ਸਦਕਾ ਆਰੰਭ ਕੀਤੀ ਗਈ ਹੈ। ਪਿਆਰਿਓ, ਆਓ ਆਪਣੇ ਮਨ ਬੁੱਧ ਚਿੱਤ ਨੂੰ ਇਕਾਗਰ ਕਰਕੇ ਕਵੀ ਸੰਤੋਖ ਸਿੰਘ ਜੀ ਦੇ ਬਚਨਾਂ ਰਾਹੀਂ ਕਲਗੀਧਰ ਸਵਾਮੀ ਜੀ ਦੇ ਚਰਨਾਂ ਵਿੱਚ ਪਹੁੰਚ ਜਾਈਏ। ਮੈਂ ਕੱਲ ਬੇਨਤੀ ਕਰ ਰਿਹਾ ਸੀ, yesterday I was talking about the history of ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ and I began the story from Guru Nanak। ਮੈਂ ਥੋੜਾ ਰਿਪੀਟ ਕਰਾਂਗਾ, ਕੇਵਲ ਟੂਕ ਮਾਤਰ। ਪਿਆਰਿਓ, ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਐਸੀ ਇੱਕ ਸਿੰਘ ਵਾਲੀ ਲਲਕਾਰ ਮਾਰੀ, ਜਿਸ ਲਲਕਾਰ ਨੇ ਬਾਬਰ ਵਰਗਿਆਂ ਨੂੰ ਵੀ ਅੰਦਰੋਂ ਕੰਬਾ ਕੇ ਰੱਖ ਦਿੱਤਾ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਲਾਹੌਰ ਦੀ ਧਰਤੀ ਦੇ ਉੱਤੇ ਤੱਤੀ ਤਵੀਆਂ ਉੱਤੇ ਚੌਕੜਾ ਮਾਰ ਕੇ ਵੀ ਇਸ ਸਿੰਘ ਵਾਲੀ ਲਲਕਾਰ ਨੂੰ ਨਹੀਂ ਛੱਡਿਆ। 11 ਸਾਲ ਦੀ ਦੁਨਿਆਵੀ ਉਮਰ ਅੰਦਰ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਮੀਰੀ ਪੀਰੀ ਦੀਆਂ 2 ਤਲਵਾਰਾਂ ਪਹਿਨੀਆਂ, 4 ਯੁੱਧ ਕੀਤੇ ਉਸ ਵੇਲੇ ਦੇ ਬਾਦਸ਼ਾਹ ਸ਼ਾਹਜਹਾਨ ਦੇ ਨਾਲ। ਪਰ ਪਿਆਰਿਓ, ਇਸ ਸਿੰਘ ਵਾਲੀ ਲਲਕਾਰ ਨੂੰ ਜਾਣ ਨਹੀਂ ਦਿੱਤਾ ਗੁਰੂ ਘਰ ਦੇ ਵਿੱਚੋਂ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਸਾਰੀ ਦੁਨੀਆ ਦੀ ਸਗਲ ਸ੍ਰਿਸ਼ਟੀ ਦੇ ਚਾਦਰ ਗੁਰੂ ਕੇ ਪਿਆਰਿਓ। ਕਵੀ ਸੈਨਾਪਤ ਲਿਖਦੇ ਨੇ, ਪ੍ਰਗਟੇ ਸ਼੍ਰੀ ਗੁਰੂ ਤੇਗ ਬਹਾਦਰ ਸਗਲ ਸ੍ਰਿਸ਼ਟ ਪਰ ਢਾਂਪੀ ਚਾਦਰ। ਕੇਵਲ ਇੱਕ ਧਰਮ ਵਾਸਤੇ ਨਹੀਂ, ਸਾਰੀ ਮਨੁੱਖਤਾ ਵਾਸਤੇ ਗੁਰੂ ਕੇ ਪਿਆਰਿਓ ਸਿੰਘ ਵਾਲਾ ਲਲਕਾਰਾ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ ਦਿੱਲੀ ਦੀ ਚਾਂਦਨੀ ਚੌਕ ਦੇ ਵਿੱਚ ਇਹ ਨਾਰਾ ਗੁਰੂ ਕੇ ਪਿਆਰਿਓ ਇਹ ਲਲਕਾਰਾ ਮਾਰਿਆ। ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਸਿੰਘਾਂ ਨੇ ਸਿੱਖਾਂ ਨੇ ਹੱਸ ਕੇ ਸ਼ਹਾਦਤ ਦਾ ਜਾਮ ਪ੍ਰਾਪਤ ਕੀਤਾ। Yesterday I was talking about how Guru Nanak Dev Ji Maharaj rose like a lion and even shakes the emperors of the time. Guru Arjan Dev Ji Maharaj Sache Paatshah is threatened with death, is boiled alive, burnt alive, burning hot sand is put into his case, but even then he doesn't give up the roar of a lion. Guru Hargobind Sahib Ji Maharaj at the age of 11 picks up 2 swords and says, those people who have been fighting against us, now is the time to stand up for truth, not only with words but with swords as well. Dhan Guru Hargobind Sahib Ji Maharaj fights 4 battles, wins every single battle. After Guru Hargobind Sahib Ji Maharaj, the time comes of Guru Tegh Bahadur. Dhan Shri Guru Tegh Bahadur Sahib Ji Maharaj in the middle of Delhi in the Chandni Chowk, the whole world is watching. ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਕਹਿੰਦੇ ਕਿ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਵਰਗਾ ਸਾਕਾ ਅੱਜ ਤੱਕ ਹੋਇਆ ਨਹੀਂ। ਤੇਗ ਬਹਾਦਰ ਕੀ ਚਲਤ ਭਇਓ ਜਗਤ ਕੋ ਸੋਗ, ਹੈ ਸਭ ਜਗ ਭਇਓ, ਜੈ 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 ਸੁਰ ਲੋਕ। ਹੈ ਦੇ ਅਰਥ ਕੇਵਲ ਗੁਰੂ ਕੇ ਪਿਆਰਿਓ ਕੁਰਲਾਟ ਤੇ ਹਾਹਾਕਾਰ ਨਹੀਂ, ਸਾਰੀ ਦੁਨੀਆ ਦੇ ਅੰਦਰ ਸਾਰੇ ਪਾਸੇ ਇਹ ਗੱਲ ਜਿਹੜੀ ਆ ਧੁੰਮਾਂ ਪੈ ਗਈਆਂ 4 ਪਾਸੇ ਕਿ ਕੋਈ ਹੈ ਦੁਨੀਆ ਦੇ ਅੰਦਰ ਸੱਚ ਲਈ ਖੜਨ ਵਾਲਾ, ਕੋਈ ਹੈ ਦੁਨੀਆ ਦੇ ਅੰਦਰ ਗਰੀਬਾਂ ਦੀ ਬਾਹ ਫੜਨ ਵਾਲਾ, ਕੋਈ ਹੈ ਦੁਨੀਆ ਦੇ ਅੰਦਰ ਜਿਹੜਾ ਸਾਡੀ ਪੱਤ ਬਚਾ ਸਕਦਾ ਆ। ਹੈ ਸਭ ਜਗ ਭਇਓ। ਸਾਰੀ ਦੁਨੀਆ ਦੇ ਅੰਦਰ ਦੁਨੀਆ ਦੇ ਲੋਕਾਂ ਨੂੰ ਪਤਾ ਲੱਗ ਗਿਆ ਗੁਰੂ ਨਾਨਕ ਦਾ ਦਰ ਉਹ ਦਰ ਹੈ। ਗੁਰੂ ਕੇ ਪਿਆਰਿਓ ਸੀਸ ਲੱਥ ਸਕਦੇ ਆ ਪਰ ਕਦੇ ਝੁਕ ਨਹੀਂ ਸਕਦੇ। In the time of Guru Tegh Bahadur, Guru Gobind Singh Maharaj writes when his father is executed, the time happens hai sab jag payo. In all of the world, the whole world says Guru Tegh Bahadur Sahib Ji Maharaj gave their head so that we knew that in any time of darkness we could grab hold of the hand of the Guru. खैर प्यारियों, मैं फिर बेनती करा जेड़ी सिंह वाली ललकार एमनाबाद तो चलती आई, कदे लाहौर दियां तत्तियां तवियां उत्ते सुभाएमान होई, कदे इस सिंह ललकारे ने अपने गातरे दे विच मीरी ते पीरी दियां तलवारां पहनियां, कदे गुरु के प्यारियो इस सिंह वाली ललकार चांदनी चौक दे विच गूंज उठी। भाई मती दास जी दे पावन सीस दे ते आरा चलदा पिया आ, अपने नेत्रां नूं गुरु तेग बहादुर साहिब जी दे चरनां ते टिकाया होया है। भाई मती दास दे अंदर सिंह वाला ललकारा उठिया, कहंदे आरा प्यारा लगदा है, कारा गरो बनाए सिर जांदा ते जान दे मेरा सिक्खी सिदक ना जाए। भाई मती दास जी
is inside Delhi in Chandni Chowk. Imagine the time, looking at the face, the glowing face of Guru Tegh Bahadur. His last wish is, I don't want money, I don't want anything else, I want my face towards my Guru. Pyareo, even when the sword is ripping him in half, he is looking at his Guru and a smile is upon his face. Pyareo, Singhwadi Lalkar ਦਿੱਲੀ ਤੋਂ ਚੱਲਦੀ ਅੱਜ ਕੀਰਤਪੁਰ ਸਾਹਿਬ ਦੀ ਧਰਤੀ ਤੇ ਪਹੁੰਚੀ। ਮੈਂ ਕੱਲ ਦੇ ਦੀਵਾਨ 'ਚ ਬੇਨਤੀ ਕੀਤੀ ਸੀ, ਗੁਰੂ ਗੋਬਿੰਦ ਸਿੰਘ ਮਹਾਰਾਜ ਉਸ ਵੇਲੇ ਨਾਂ ਹੈ ਗੋਬਿੰਦ ਰਾਏ। when Guru Gobind Singh Maharaj sees the head of his father come back decapitated, he is 9 years old। ਪਿਆਰਿਓ 9 ਸਾਲ ਦੀ ਉਮਰ ਅੰਦਰ ਛੋਟੇ ਕੱਦ ਵਾਲੇ ਪਿਆਰਿਓ ਨੰਨੇ ਨੰਨਾ ਸਰੂਪ ਉਸ ਵੇਲੇ ਮਹਾਰਾਜ ਨੇ ਆਪਣੇ ਪਿਤਾ ਦੇ ਚਿਹਰੇ ਵੱਲ ਤੱਕਿਆ ਤੇ ਇਹ ਗੱਲ ਆਖੀ, ਪਿਤਾ ਜੀ ਤੁਹਾਡਾ ਸੀਸ ਧੜ ਤੋਂ ਅਲੱਗਾ ਕਰਕੇ ਇਹ ਦੁਨੀਆ ਦੇ ਲੋਕ ਸੋਚਦੇ ਆ ਕਿ ਅਸੀਂ ਗੁਰੂ ਤੇਗ ਬਹਾਦਰ ਨੂੰ ਖਤਮ ਕਰ ਦਿੱਤਾ। ਧੰਨ ਗੁਰੂ ਗੋਬਿੰਦ ਰਾਏ ਮਹਾਰਾਜ ਕਹਿੰਦੇ, ਪਿਤਾ ਜੀ ਮੈਂ ਐਸਾ ਖਾਲਸਾ ਸਜਾਵਾਂਗਾ ਜਿੱਥੇ ਵੀ ਇਹ ਜ਼ਾਲਮ ਦੇਖਣਗੇ ਤੁਹਾਡਾ ਹੀ ਸੀਸ ਜਿਹੜਾ ਚਮਕਦਾ ਨਜ਼ਰ ਆਏਗਾ। ਗੁਰੂ ਗੋਬਿੰਦ ਸਿੰਘ 9 years old, ਮੈਂ ਕੱਲ ਰਿਪੀਟ ਕਰ ਰਿਹਾ ਕਿਉਂਕਿ ਅੱਜ ਨਵੀਂ ਸੰਗਤ ਆਈ ਹੈ। I'm repeating a little bit from yesterday. A 9-year-old child, Gobind Rai, Guru Gobind Singh, walks up to the head of his father, looks at that head which is covered in blood, and he says, Father, the Mughals think that by cutting off your head, they have got rid of Guru Tegh Bahadur. He said, I will make such a Khalsa. Whenever these Mughals look at my Khalsa, they will see the face of Guru Tegh Bahadur smiling back at them. Pyareo, Amrit Sanchar Vele, Guru ka Sikh ਸੀਸ ਦਿੰਦਾ ਆ, ਪਰ ਪਿਆਰਿਓ ਉਹਨੂੰ ਆਪਣਾ ਸੀਸ ਨਹੀਂ ਵਾਪਸ ਮਿਲਦਾ, ਉਹਨੂੰ ਗੁਰੂ ਤੇਗ ਬਹਾਦਰ ਸਾਹਿਬ ਗੁਰੂ ਗੋਬਿੰਦ ਸਿੰਘ ਦਾ ਸੀਸ ਮਿਲਦਾ ਹੈ ਵਾਪਸ। ਗੁਰੂ ਨੂੰ ਕਦੇ ਕੋਈ ਚੀਜ਼ ਦਿੱਤੀ ਤੇ ਉਸੇ ਤਰ੍ਹਾਂ ਮੋੜਦੀ ਹੋ ਨਹੀਂ ਸਕਦਾ। ਗੁਰੂ ਸਾਹਿਬ ਸੱਚੀ ਇਹ ਗੱਲ ਨੂੰ ਆਪਾਂ ਕੇਵਲ ਗੱਲਾਂ ਨਾ ਸਮਝੀਏ, ਅੰਮ੍ਰਿਤ ਸੰਚਾਰ ਵੇਲੇ ਗੁਰੂ ਨੇ ਆਪਣਾ ਸੀਸ ਤੇਰੇ ਮੋਢਿਆਂ ਤੇ ਟਿਕਾ ਦਿੱਤਾ। In the ਅੰਮ੍ਰਿਤ ਸੰਚਾਰ, when you give your head to the Guru puts his head upon your body. That is what happens in the Amrit Sanchar. Amrit is not water. Amrit is something which changes lives. खैर प्यारियो, मेरे कलगीधर पातशाह रंजीत नगारे उत्ते चोभा लगियां, होले महल्ले खेडण लगे, आनंदपुर साहिब दी धरती ते खालसा त्यार पर त्यार हो रहा आ। The Ranjit Nagara is being played 12:50 at night, the first time it was played in the day। प्यारियो 12:50 ते रंजीत नगारे दे उत्ते चोभ लगदी हुंदी सी, सिंह जकारे छड्डदे सी। 1 ਵਜੇ ਤਿਆਰ ਪਰ ਤਿਆਰ सारा खालसा महाराज दे चरनां च बह जांदा सी। 12:50 the nagara would be played, by 1 AM, not 1 PM, by 1 AM the whole Khalsa would be sitting next to Guru Gobind Singh। खैर प्यारियो, पहाड़ी राजियां ने वेख्या ताकतां वधदियां जा रहीआं ने। गुरु गोबिंद सिंह महाराज नाल पहला युद्ध कीता पंघाणी दी धरती ते। The first battle happens at a place called पंघाणी। प्यारियो, धन श्री गुरु गोबिंद सिंह साहब जी महाराज ने जदों पहला ਇਹ जंग जित के महाराज जी आए ते उधरों जंग जित के आउण दीआं खुशियां कलगीधर पातशाह ने विचित्र नाटक दे अंदर दर्ज किया। भई जीत मेरी कृपा काल केरी। महाराज जी walks back into where they're staying, into their palaces, when they win their first battle against the evil government of the time। प्यारियो, उधरों महलों दे विचों पता लगता है सत्कारयोग गुरु के महल माता सुंदरी जी उन्हां दी कुख चों धन धन बाबा अजीत सिंह जी दा आगमन होया है। Imagine Maharaj ji walks back, his face is glowing, sings all around doing jakare। As soon as Maharaj walks back into the palaces, the Sikhs run up, they say, Maharaj, congratulations, your first son has been born। महाराज ने उस साहिबजादे नूं अपने हत्थां च लिया ते उस वेले साल सी 1686। In 1686, that is when Baba Ajit Singh ji is born। महाराज जी ने उस साहिबजादे वाल नीज ना तकिया, कहंदे मैं अपनी जिंदगी अंदर पहला जंग फतेह करके आ रहा हां, मैं अपने साहिबजादे दा नाम अजीत रखांगा। सच्ची गल है, 1.25 लाख दे अंदर भी मौत नूं भी ये जित के जिहड़ा है खां लंघ जाएगा।
Baba Ajit Singh means the one who can never be won over. Guru Gobind Singh Maharaj says, I have won the first battle of my life, and I will call my eldest son Ajit, the one who even death cannot conquer. खैर प्यारियो, समा चलदा आउंदा है 1690 ਦੇ ਅੰਦਰ ਬਾਬਾ ਜੁਝਾਰ ਸਿੰਘ ਜੀ ਦਾ ਆਗਮਨ ਹੁੰਦਾ ਹੈ। ਮਹਾਰਾਜ ਕਹਿੰਦੇ ਮੇਰਾ ਅਜੀਤ ਜਿਹਨੂੰ ਕੋਈ ਜਿੱਤ ਨਹੀਂ ਸਕੇਗਾ, ਮੇਰਾ ਜੁਝਾਰ ਜਿਹੜਾ 1.25 ਲੱਖ ਨਾਲ ਵੀ ਜੂਝਦਾ ਰਹੇਗਾ। ਗੁਰੂ ਗੋਬਿੰਦ ਸਿੰਘ names his eldest son Ajit, who cannot be conquered by anyone. He names his second son Jujar. Jujar means the one who keeps fighting even against millions. And Sikho, oh sons and daughters of Guru Gobind Singh, you talk about 300 and you talk about all these films. The greatest battle of all time was fought by 40 people against 1 million inside Chamkaur Sahib. That is the greatest battle in the whole of history that our Guru fought. Guru ke pyareo, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਉਹਨਾਂ ਦੇ ਗ੍ਰਹਿ ਵਿਖੇ ਤੀਸਰੇ ਸਾਹਿਬਜ਼ਾਦੇ ਦਾ ਆਗਮਨ ਹੁੰਦਾ ਹੈ। ਮਹਾਰਾਜ ਨੇ ਉਸ ਵੇਲੇ ਹੁਸੈਨੀ ਦੀ ਜੰਗ ਨੂੰ ਫਤਿਹ ਕੀਤਾ ਸੀ। ਹੁਸੈਨ ਖਾਨ 10,000 ਲੈ ਕੇ ਆਇਆ, ਮਹਾਰਾਜ ਨੇ 700 ਸਿੰਘਾਂ ਨੂੰ ਉਹਦੇ ਮੁਕਾਬਲੇ ਤੇ ਤੋਰਿਆ। 700 ਸਿੰਘਾਂ ਨੇ 10,000 ਮੁਗਲਾਂ ਦੀ ਛੱਕੇ ਛਡਾ ਕੇ ਰੱਖ ਦਿੱਤੇ। ਮਹਾਰਾਜ ਆਪਣੇ ਮਹਿਲਾਂ ਵਿੱਚ ਫੇਰ ਆਏ ਤੇ ਇੱਕ ਦਾਈ ਭੱਜੀ ਆਈ, ਕਹਿੰਦੀ ਮਹਾਰਾਜ ਵਧਾਈ ਹੋਵੇ, ਆਪ ਜੀ ਦੇ ਘਰ ਅੰਦਰ ਤੀਸਰਾ ਸਾਹਿਬਜ਼ਾਦਾ ਆਇਆ ਹੈ। ਮਹਾਰਾਜ ਨੇ ਉਸ ਤੀਸਰੇ ਸਾਹਿਬਜ਼ਾਦੇ ਵੱਲ ਤੱਕਿਆ, ਕਹਿੰਦੇ ਇਹ ਮੇਰਾ ਜੋਰਾਵਰ ਹੋਵੇਗਾ। ਸਰਹੰਦ ਦੀਆਂ ਨੀਹਾਂ ਵਿੱਚ ਵੀ 9 ਸਾਲ ਦੀ ਉਮਰ ਵਿੱਚ ਵੀ ਖੜਾ ਹੋਇਆ ਵੀ ਇਤਨੇ ਜ਼ੋਰ ਨਾਲ ਚਕਾਰੇ ਮਾਰੇਗਾ, ਉਹਨਾਂ ਨੀਹਾਂ ਵਿੱਚ ਖਾਲਸੇ ਪੰਥ ਦੇ ਪਹਿਲੇ ਨਿਸ਼ਾਨ ਝੂਲਣਗੇ ਰਾਜ ਨੇ। Guru Gobind Singh Maharaj wins a third battle in his life, another battle. The third Sahibzada comes. This battle is against Hussain Khan. Baba Ajit Singh is born in 1686. Baba Jujhar Singh is born in 1690. After that, Hussain Khan attacks Anandpur Sahib with 10,000 soldiers. And you know how many Singhs your Guru sends? Your Guru sends 700 to fight against 10,000. And the leader of those Singhs was called Bhai Singh. ਭਾਈ ਸੰਗਤੀਆ ਸਿੰਘ ਇਹਨਾਂ 700 ਸਿੰਘਾਂ ਦਾ ਜਥੇਦਾਰ ਸੀ ਜਿਨ੍ਹਾਂ ਨੇ 10,000 ਨਾਲ ਮੁਕਾਬਲਾ ਕੀਤਾ। 10,000 on one side, focus, keep with me and the history. When you're sitting in the Guru's darbar, instead of looking at who's coming and going, you should be taking your mind back to Sri Anandpur Sahib and seeing Guru Gobind Singh Sahib Ji Maharaj. Shri Guru Gobind Singh Sahib Ji Maharaj sends 700 Singhs to fight against 10,000. Bhai Sangtiya Singh wins the battle. He comes back. A nurse runs up to Guru Gobind Singh. She says, a third son has been born in your house. Maharaji looks into the eyes of his son and he says, this my son will be called Zoravar. Zoravar means the treasure of power. Even when this son will be being bricked alive in the walls of Sarhand, he will shout Jakare so loudly that where he dies, that is where the first flag of the Khalsa Raj will be flown, the first Nishan. And it was in those Nihang, in those bricks where the Sahibzade gave their lives, that is where we had our first kingdom. Khair pyareo, ਚੌਥਾ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਦਾ ਆਗਮਨ ਹੁੰਦਾ ਹੈ ਤੇ ਬਾਬਾ ਫਤਿਹ ਸਿੰਘ ਜੀ ਬਾਰੇ ਮੈਂ ਇਹ ਬੇਨਤੀ ਕਰਨੀ ਹੈ ਗੁਰੂ ਕੇ ਪਿਆਰਿਓ। ਪਹਿਲੀ ਬਾਬਾ ਅਜੀਤ ਸਿੰਘ, ਉਹਨਾਂ ਦੇ ਮਾਤਾ ਜੀ ਨੇ ਸਤਿਕਾਰਯੋਗ ਮਾਤਾ ਸੁੰਦਰੀ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਉਹਨਾਂ ਦੇ ਮਾਤਾ ਜੀ ਨੇ ਸਤਿਕਾਰਯੋਗ ਮਾਤਾ ਜੀਤੋ ਜੀ। ਤੇ ਮੈਂ ਬੇਨਤੀ ਕਰਾਂ, ਹਾਲਾਂ ਬਾਬਾ ਫਤਿਹ ਸਿੰਘ ਜੀ ਦੀ ਉਮਰ ਕੇਵਲ 1 ਸਾਲ ਦੀ 1.5 ਸਾਲ ਦੀ ਹੋਈ ਸੀ, ਮਾਤਾ ਜੀਤੋ ਜੀ ਚੜ੍ਹਾਈ ਕਰ ਜਾਂਦੇ ਆ। ਬਾਬਾ ਫਤਿਹ ਸਿੰਘ is only about 1 year old when his mother Mata Jito ji passes away. Mata Sundari is the mother of Mata of Sahibzada Baba Ajit Singh and of Sahibzada Baba Jujhar Singh, Baba Zoravar Singh, Baba Fateh Singh. Mata Jito ji is the mother. Imagine a 1-year-old child, his mother passes away. प्यारियो सच्ची गल है, जिस दिन तो माता जीतो जी चढ़ाई कर गए ना, उस दिन तो माता गुजरी जी ने कदे छोटे साहिबजादियां नूं अपने अखों परोखे नहीं कीता। ते प्यारियो इतना अपने ढिड दा, इतना अपने सीने दा निग दिता जदों सरसा नदी उत्ते परिवार विछोड़े हो गए। प्यारियो
ਪਰਿਵਾਰ ਜਿਹੜਾ ਮਹਾਰਾਜ ਜੀ ਦਾ ਉਹ 3 ਹਿੱਸਿਆਂ 'ਚ ਵੰਡਿਆ ਗਿਆ, ਪਰ ਮਾਤਾ ਗੁਜਰੀ ਜੀ ਨੇ ਸਾਹਿਬਜ਼ਾਦਿਆਂ ਨੂੰ ਆਪਣੇ ਸੀਨੇ ਨਾਲ ਲਾ ਕੇ ਰੱਖਿਆ। ਮਾਤਾ ਗੁਜਰੀ ਜੀ, imagine 1-year-old child's mother passes away. Mata Gujri ji, the grandmother, her whole life she never ever let the 2 Sahibzade out of her sight. Even when Mata Gujri ji goes to the Sarsa river, even when the family breaks up and separates, Mata Gujri ji keeps her 2 youngest grandsons pressed close against her chest, even in that time. Khair pyareo, Mata Gujri ji na ਕਵੀ ਸੰਤੋਖ ਸਿੰਘ ਲਿਖਦੇ ਆ, ਸਾਹਿਬਜ਼ਾਦੇ ਸਭ ਤੋਂ ਵੱਧ ਪਿਆਰ ਜਿਹੜਾ ਮਾਤਾ ਗੁਜਰੀ ਜੀ ਨੂੰ ਕਰਦੇ ਸੀ ਤੇ ਮਾਤਾ ਜੀ ਨੂੰ ਵੱਡੇ ਮਾਤਾ ਜੀ ਕਰਕੇ ਬੁਲਾਉਂਦੇ ਸੀ। The ਸਾਹਿਬਜ਼ਾਦੇ loved ਮਾਤਾ ਗੁਜਰੀ more than anyone else in the whole family. ਮਾਤਾ ਗੁਜਰੀ ਜੀ ਨੇ ਆਪਣੇ ਹੱਥਾਂ ਨਾਲ ਪ੍ਰਸ਼ਾਦਾ ਤਿਆਰ ਕਰਨਾ ਤੇ ਪਿਆਰਿਓ ਸਾਹਮਣੇ ਬੈਠ ਕੇ ਇਹ ਗੱਲਾਂ ਨਹੀਂ, ਇਹ ਸਾਡਾ ਇਤਿਹਾਸ ਹੈ। ਇਤਿਹਾਸ ਕਹਿੰਦਾ ਆ ਮਾਤਾ ਗੁਜਰੀ ਜੀ ਆਪਣੇ ਹੱਥਾਂ ਨਾਲ ਭੋਜਨ ਤਿਆਰ ਕਰਦੇ, ਮਾਤਾ ਗੁਜਰੀ ਜੀ ਆਪਣੇ ਹੱਥਾਂ ਨਾਲ ਚੋਲੇ ਤਿਆਰ ਕਰਕੇ ਸਾਹਿਬਜ਼ਾਦਿਆਂ ਨੇ ਨਵੇਂ ਚੋਲੇ ਪਵਾ ਕੇ ਉਹਨਾਂ ਲਈ ਪ੍ਰਸ਼ਾਦਾ ਤਿਆਰ ਕਰਕੇ ਆਪ ਬੁਰਕੀਆਂ ਤੇ ਗਰਾਈਆਂ ਦਿੰਦੇ ਹੁੰਦੇ ਸੀ। ਮਾਤਾ ਗੁਜਰੀ ਜੀ used to get clothes made herself for the ਸਾਹਿਬਜ਼ਾਦੇ and make the food by herself, not from the langar, with her own hands. She used to make food for the Sahibzade and she'd sit all of her 4 Sahibzade down in a line and she used to feed them herself. Mata ji apne Sahibzadਿਆਂ ਵੱਲ ਤੱਕ ਕੇ ਕਹਿੰਦੇ ਹੁੰਦੇ ਸੀ, ਇਹ ਮੇਰੇ ਲਾਡਲੇ ਲਾਲ ਦੇ ਲਾਲ ਨੇ, ਕਿਉਂਕਿ ਮਾਤਾ ਜੀ ਗੁਰੂ ਗੋਬਿੰਦ ਸਿੰਘ ਜੀ ਨੂੰ ਲਾਲ ਜੀ ਕਹਿੰਦੇ ਸੀ। Remember this is your history. Mata Gujri ji used to call Guru Gobind Singh Lal ji, that means my diamond, and she used to call the Sahibzade mere laal de laal, the diamonds of my diamond. Khair pyareo, itna pyar kiha nahi ja sakda how much Mata ji loves the youngest Sahibzade te मैं केवल क्योंकि ਸਾਹਿਬਜ਼ਾਦਿਆਂ ਦਾ ਆਪਾਂ ਮਨਾਉਣਾ ਆ ਤੇ ਮੈਂ ਬੇਨਤੀ ਕਰਾਂ ਪਿਆਰਿਓ, ਪੁਰਾਤਨ ਸਿੰਘ ਹੁੰਦੇ ਸੀ ਨਾ, ਉਹਦੇ ਮਹੀਨੇ ਦੇ ਵਿੱਚ ਉਹ ਮੰਜਿਆਂ ਤੇ ਨਹੀਂ ਸੀ ਪੈਂਦੇ ਹੁੰਦੇ। ਕਹਿੰਦੇ ਇਸ ਮਹੀਨੇ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਲਾਲ ਜਿਹੜੇ ਆ ਜ਼ਮੀਨ ਦੇ ਉੱਤੇ ਗੁਰੂ ਕੇ ਪਿਆਰਿਓ ਠੰਡੇ ਬੁਰਜ ਵਿੱਚ ਪਏ ਸਨ, ਉਹਨਾਂ ਦੀ ਯਾਦ ਦੇ ਵਿੱਚ ਜ਼ਮੀਨ ਦੇ ਉੱਤੇ ਲੇਟਦੇ ਹੁੰਦੇ ਸੀ ਸਿੰਘ। In the old days, when the month of Pau would begin, and it begins on the 16th of December, the month of Pau begins. In the old days, Singhs in the remembrance of the Sahibzade would not sleep on their beds. They used to say, these are the days when Guru Gobind Singh's 6 and 8-year-old sons lay down on the floor. We will not lay on our beds. We will lie down on the floor. ਪਿਆਰਿਓ, ਪੂਰਾ ਪੋਹ ਦਾ ਮਹੀਨਾ ਘਰ ਦੇ ਵਿੱਚ ਮਿੱਠੇ ਦੀ ਚੀਜ਼ ਨਹੀਂ ਸੀ ਬਣਦੀ ਹੁੰਦੀ। ਅੱਜ ਪਿਆਰਿਓ ਪੋਹ ਦਾ ਮਹੀਨਾ ਚੱਲਦਾ ਹੁੰਦਾ ਹੈ, ਕ੍ਰਿਸਮਸ ਦਾ ਦਿਨ ਆ ਜਾਂਦਾ ਆ। ਪਿਆਰਿਓ ਸਾਰੇ ਬੱਚਿਆਂ ਨੂੰ ਪਤਾ ਆ ਕਿ ਈਸਾ ਮਸੀਹ ਜੀ ਕਦੋਂ ਦੁਨੀਆ ਤੇ ਆਏ, ਪਰ ਇਹ ਨਹੀਂ ਪਤਾ ਕਿ 6 ਤੇ 8 ਸਾਲ ਦੇ ਬੱਚੇ ਕਦੋਂ ਇਸ ਦੁਨੀਆ ਤੋਂ ਜਗਾਰੇ ਛੱਡ ਗਏ। Our kids know now what day Jesus Christ came to this earth, and that's not a problem, but they don't know the day that the Guru's youngest Sahibzade left the earth. That means there's something wrong. That means there's something we've lost. Pyareo, in the old days, Singhs for a whole month and Singhaniya, when I say Singhs, I mean Singhs and Singhaniya, they would not eat anything sweet for a whole month because they said this is the month where 4 Sahibzade gave their blood. Khair pyareo, ਪੋਹ ਦੇ ਮਹੀਨੇ ਵਿੱਚ ਆਪ ਜਾਣਦੇ ਹੋ ਵਿਆਹ ਵੀ ਨਹੀਂ ਸੀ ਹੁੰਦੇ। No one would even get married in that month because that was the month of the Sahibzade. ਖੈਰ ਪਿਆਰਿਓ, ਮੈਂ ਫਿਰ ਬੇਨਤੀ ਕਰਾਂ, ਬਾਬਾ ਅਜੀਤ ਸਿੰਘ ਜੀ ਜਦੋਂ ਉਹਨਾਂ ਨੂੰ ਪਹਿਲੀ ਵਾਰੀ ਘੋੜੇ ਤੇ ਬਿਠਾਇਆ ਗਿਆ ਨਾ, ਤੇ ਕਵੀ ਹੀਰ ਨੇ, there's a ਕਵੀ a poet called ਕਵੀ ਹੀਰ, he writes about ਬਾਬਾ ਅਜੀਤ ਸਿੰਘ। ਕਹਿੰਦਾ ਜਦੋਂ ਬਾਬਾ ਅਜੀਤ ਸਿੰਘ ਜੀ ਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪਹਿਲੀ ਵਾਰੀ ਘੋੜੇ ਤੇ ਬਿਠਾਇਆ ਨਾ, ਤੇ ਸੋਚੋ ਨਿੱਕੇ ਨਿੱਕੇ ਬਾਬਾ ਅਜੀਤ ਸਿੰਘ ਜਦੋਂ ਪਹਿਲੀ ਵਾਰੀ ਉਹਨਾਂ ਨੂੰ ਘੋੜੇ ਦੀ ਕਾਠੀ ਤੇ ਆਪ ਚੁੱਕ ਕੇ ਕੁੱਛੜ ਨਾਲ ਲਾ ਕੇ ਰੱਖਿਆ ਹੋਵੇਗਾ, ਨੰਨੀ ਜ਼ਬਾਨ ਵਿੱਚੋਂ ਬਾਬਾ ਅਜੀਤ ਸਿੰਘ ਨੇ ਆਖਿਆ, ਗੁਰੂ ਪਿਤਾ ਜੀ ਅੱਜ ਤੁਸੀਂ ਮੈਨੂੰ ਘੋੜੇ ਤੇ ਬਿਠਾ ਦਿੱਤਾ ਹੈ, ਇੱਕ ਦਿਨ ਆਵੇਗਾ ਮੈਂ ਲਾਲ ਕਿਲੇ ਨੂੰ ਵੀ ਮੈਂ ਜਿਹੜਾ ਮਿੱਟੀ ਦੀ ਢੇਰ ਬਣਾ ਕੇ ਰੱਖ ਦਿਆਂਗਾ। ਤੋਤਲੀ ਜ਼ਬਾਨ ਅੰਦਰ। ਪਿਆਰਿਓ, ਬਾਬਾ ਅਜੀਤ ਸਿੰਘ ਜੀ ਉਹਨਾਂ ਬਾਰੇ ਕਵੀ ਹੀਰ ਲਿਖਦੇ ਆ, ਜਦੋਂ ਕਿਸੇ ਨੂੰ ਰੋਂਦਿਆਂ ਵੇਖਦੇ ਸੀ
ਉਦੋਂ ਅੰਦਰੋਂ ਉਹਨਾਂ ਦਾ ਦਿਲ ਰੋ ਉੱਠਦਾ ਸੀ। ਜਦੋਂ ਬ੍ਰਾਹਮਣ ਆਇਆ ਉਹ ਕਹਿੰਦਾ ਸੀ ਕਿ ਮੇਰੀ ਧੀ ਨੂੰ ਚੁੱਕ ਕੇ ਇਹ ਮੁਗਲ ਲੈ ਗਏ ਨੇ। ਸਭ ਤੋਂ ਪਹਿਲਾਂ ਬਾਬਾ ਅਜੀਤ ਸਿੰਘ ਜੀ ਦਾ ਤਲਵਾਰ ਤੇ ਹੱਥ ਆਇਆ। ਕਹਿੰਦੇ ਗੁਰੂ ਜੀ ਮੈਂ ਜਾ ਕੇ ਤੇ ਇਸ ਦੀ ਧੀ ਨੂੰ ਵਾਪਸ ਕਰਾਂਗਾ। ਖੈਰ ਪਿਆਰਿਓ, ਜਦੋਂ ਬਾਬਾ ਅਜੀਤ ਸਿੰਘ, let's take our minds, I'm going to translate this into English, please focus। ਬਾਬਾ ਅਜੀਤ ਸਿੰਘ ਜੀ ਜਦੋਂ ਥੋੜਾ ਜਿਹਾ ਦਾੜਾ ਆਉਂਦਾ ਹੈ ਨਾ ਉਹਨਾਂ ਦੇ ਚਿਹਰੇ ਉੱਤੇ, ਤੇ ਪਿਆਰਿਓ ਪਹਾੜੀ ਰਾਜਿਆਂ ਦਾ ਦਿਲ ਕੰਬਣ ਉੱਠਦਾ ਹੈ ਕਿ ਇਹਨਾਂ ਦਾ ਪਿਤਾ ਇਤਨੇ ਜੋਸ਼ੀਲਾ, ਇਤਨੇ ਅਣਖੀਲਾ ਤੇ ਇਤਨਾ ਇਹਨਾਂ ਗੁਰੂ ਪਿਤਾ ਜਿਹੜਾ ਆ ਇਹਨਾਂ ਦਾ ਉਹਦਾ ਪ੍ਰਭਾਵ ਸਾਰੇ ਪਾਸੇ ਪੈ ਰਿਹਾ ਆ। ਜਦੋਂ ਉਹਨਾਂ ਦੇ ਚਿਹਰੇ ਦੇ ਉੱਤੇ ਥੋੜਾ ਦਾੜਾ ਆਇਆ ਨਾ, ਪਹਾੜੀ ਰਾਜਿਆਂ ਦੇ ਦਿਲ ਕੰਬਣ ਲੱਗ ਪਏ ਕਿ ਹੁਣ ਇਹ ਸਭ ਤੋਂ ਵੱਡਾ ਸਾਹਿਬਜ਼ਾਦਾ ਕੀ ਕਰੇਗਾ। ਖੈਰ ਪਿਆਰਿਓ, ਮੈਂ ਬੇਨਤੀ ਕਰਾਂ, ਕਵੀ ਹੀਰ ਜੀ ਲਿਖਦੇ ਨੇ, ਕਹਿੰਦੇ ਜਦੋਂ ਬਾਬਾ ਅਜੀਤ ਸਿੰਘ ਜੀ ਨਾ, ਕਹਿੰਦੇ ਜਦੋਂ ਉਹਨਾਂ ਦੇ ਚਿਹਰੇ ਤੇ ਦਾੜਾ ਆਇਆ, ਕਹਿੰਦੇ ਗੁਰੂ ਪਿਤਾ ਜੀ ਇਹ ਜਿਹੜੇ ਰਾਜਪੂਤ ਰਾਜੇ ਹੰਕਾਰ ਕਰਦੇ ਆ ਨਾ, ਇਹਨਾਂ ਦੀ ਰਾਜਧਾਨੀਆਂ ਵਿੱਚ ਜਾ ਕੇ ਅਸੀਂ ਜਕਾਰੇ ਗਜਾਵਾਂਗੇ। ਖੈਰ ਪਿਆਰਿਓ, ਗੁਰੂ ਗੋਬਿੰਦ ਸਿੰਘ ਮਹਾਰਾਜ ਬਾਰੇ ਕਵੀ ਹੀਰ ਲਿਖਦੇ ਆ, ਹਿੰਦੁਸਤਾਨ ਦੀ ਧਰਤੀ ਨੂੰ ਸਾਰੇ ਪੀਰ ਪੈਗੰਬਰ ਜੋ ਵੀ ਸੀ ਸੁਨਿਆ ਛੱਡ ਗਏ ਸੀ। ਇੱਕ ਗੁਰੂ ਗੋਬਿੰਦ ਸਿੰਘ ਬਾਜਾਂ ਵਾਲਾ ਸੀ ਜਿਸ ਨੇ ਸਾਡੀ ਖਾਤਰ ਆਪਣੇ 4 ਲਾਲਾਂ ਦੇ ਖੂਨ ਦੀਆਂ ਨਦੀਆਂ ਵਹਾ ਕੇ ਰੱਖ ਦਿੱਤੀਆਂ। ਫਿਰ ਕਹਿੰਦੇ ਨੇ ਕਿ ਬਾਬਾ ਅਜੀਤ ਸਿੰਘ ਜੀ ਨੂੰ ਹਜੇ ਦਮਾਲਾ ਸਜਾਉਣਾ ਨਹੀਂ ਆਉਂਦਾ, ਮਸਤਾਨਾ ਜਾਂ ਕੇਸ ਕੀ ਸਜਾਈ ਹੈ ਸਿਰ ਤੇ ਕਹਿੰਦੇ ਉਹਨਾਂ ਨੂੰ ਹਜੇ ਦਮਾਲਾ ਸਜਾਉਣਾ ਨਹੀਂ ਆਉਂਦਾ। ਪਰ ਪਹਿਲਾਂ ਹੀ ਬਾਬਾ ਅਜੀਤ ਸਿੰਘ ਕਿਰਪਾਨ ਹੱਥ ਵਿੱਚ ਲੈ ਕੇ ਸ਼ਸਤਰ ਵਿਦਿਆ ਤੇ ਗੱਤਕਾ ਖੇਡਦੇ। ਮੈਂ ਉਹ ਪੰਜਾਬੀ ਦੇ ਵਿੱਚ ਆਪ ਜੀ ਦੇ ਸਾਹਮਣੇ ਰੱਖਣਾ ਹੈ। ਕਹਿੰਦੇ ਚੜ੍ਹਤ ਹੀ ਬਾਜੀ ਚੜਿਓ ਗਾੜੇ ਗੜ ਤਾੜ ਚਾਹੇ ਬੇਕੋ। ਕਹਿੰਦੇ ਚੜ੍ਹਤ ਹੀ ਬਾਜੀ ਦੇ ਅਰਥ ਨੇ ਘੋੜਾ, गाड़े गाड़ चाहे बेको दाहे बेको दुख रीजे बार जो भवानी को। कहते आवत ही दाढ़ी शादी दाढ़ी शित पालन की रज के करैया उन्हीं को रजधानी को। महाबाहु गुरु जी गोविंद सिंह पाथ ज्यों भारत को जीत लैत बसदा पिरानी को। पागहू को बांधवे कचक दिन पीछे सीखियो पहला ही सो सीखियो सिंह बांधवे कृपानी को। कहते हजे साहिबजादियां नूं दमाले सजाउणे नहीं आउंदे पर पहला ही कृपान जिहड़ी आ गात्रियां विच सोभ रही है। The साहिबजादे, I'm just going to translate that very quickly. When Baba Ajit Singh sat on a horse for the first time, he said, Father, today I have sat upon a horse. The day will come soon when even the red fortress of Delhi I will make into dust. Baba Ajit Singh, when a little bit of beard comes onto his face, he says, Father, I will make all of those people into dust who are full of ego and anger. Baba Ajit Singh ji, he doesn't know how to tie his damala yet. His damala is a little bit mastana. He can't tie it properly. His dastar, his turban. But he already knows how to spin a sword in the battlefield. That is Baba Ajit Singh ਪਿਆਰਿਓ। ਇਹੋ ਜਿਹੇ ਸਾਹਿਬਜ਼ਾਦੇ ਨੇ ਗੁਰੂ ਦੇ ਜਿਨ੍ਹਾਂ ਲਾਲਾਂ ਨੂੰ ਸਾਡੇ ਸੀਸ ਦੇ ਤੋਂ ਵਾਰਿਆ। These are the sons of Guru Gobind Singh that he gave for us. ਖੈਰ ਪਿਆਰਿਓ, ਆਓ ਅਨੰਦਪੁਰ ਸਾਹਿਬ ਦਾ ਜੋ ਪ੍ਰਸੰਗ ਹੈ ਆਪਾਂ ਹੁਣ ਉਹਦੇ ਵੱਲ ਚੱਲਣਾ ਹੈ। ਮੈਂ ਇੱਕ ਸਾਹਿਬਜ਼ਾਦੇ ਮੁਤਲਕ ਬੇਨਤੀ ਕੀਤੀ ਹੈ। I have spoken to you about each of the ਸਾਹਿਬਜ਼ਾਦੇ। ਬਾਬਾ ਫਤਿਹ ਸਿੰਘ ਜੀ, ਉਹਨਾਂ ਬਾਰੇ ਮੈਂ ਜ਼ਰੂਰ ਕਹਿਣਾ ਹੈ। ਇੱਕ ਵਾਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਿੱਥੇ ਕੇਸਗੜ੍ਹ ਸਾਹਿਬ ਹੈ ਨਾ, ਉਸ ਥਾਂ ਤੇ ਬੈਠੇ ਸੀ ਤੇ ਮਹਾਰਾਜ ਨੇ ਆਖਿਆ ਕਿ ਕੋਈ ਸਿੰਘ ਜਿਹੜਾ ਆ ਉਹ ਅਕਾਲ ਪੁਰਖ ਦਾ ਬਾਣਾ ਪਾ ਕੇ ਆਵੇ। ਮਹਾਰਾਜ ਸਿੱਧ ਕੇਸਗੜ੍ਹ ਸਾਹਿਬ ਆਓ ਪਿਆਰਿਓ ਦਰਬਾਰ ਵਿੱਚ ਚਲੀਏ। ਉਸ ਦਰਬਾਰ ਦੇ ਵਿੱਚ 5 ਪਿਆਰੇ ਵੀ ਬੈਠੇ ਆ। ਉਸ ਦਰਬਾਰ ਦੇ ਵਿੱਚ 5 ਮੁਕਤੇ ਵੀ ਬੈਠੇ ਆ ਜਿਨ੍ਹਾਂ ਨੇ 50 ਪਿਆਰਿਆਂ ਤੋਂ ਅੰਮ੍ਰਿਤ ਛਕਿਆ। ਉਸ ਦਰਬਾਰ ਦੇ ਅੰਦਰ ਬਾਬਾ ਬਚਿੱਤਰ ਸਿੰਘ ਜੀ ਬੈਠੇ ਆ। ਉਸ ਦਰਬਾਰ ਦੇ ਅੰਦਰ ਬਾਬਾ ਉਦੈ ਸਿੰਘ ਜੀ ਬੈਠੇ ਆ। ਉਸ ਦਰਬਾਰ ਦੇ ਅੰਦਰ ਬਾਬਾ ਆਲਮ ਸਿੰਘ ਜੀ ਬੈਠੇ ਆ। ਇਨ ਗੁਰੂ ਗੋਬਿੰਦ ਸਿੰਘ ਜੀ ਖੋ there are the 5 ਪਿਆਰੇ, there are the 5 ਮੁਕਤੇ, ਬਾਬਾ ਆਲਮ ਸਿੰਘ, ਬਾਬਾ ਬਚਿੱਤਰ ਸਿੰਘ, ਬਾਬਾ ਉਦੈ ਸਿੰਘ। all of these ਸੂਰਮਿਆਂ sitting there. Guru Gobind Singh Maharaj looks at the Sangat and they say, is there anyone sitting here who can put on the clothes of God himself, who can put on the bana of Akal Purkh? ਪਿਆਰਿਓ, ਛੋਟੀ ਜੀ ਉਮਰ ਦੇ ਅੰਦਰ ਬਾਬਾ ਫਤਿਹ ਸਿੰਘ ਜੀ ਜਿੱਥੇ ਅੱਜ ਗੁਰਦੁਆਰਾ ਦਮਾਲਗੜ੍ਹ ਸਾਹਿਬ ਹੈ
ਉਹਦਾ ਨਾਮ ਭਾਵੇਂ ਸ਼੍ਰੋਮਣੀ ਕਮੇਟੀ ਨੇ ਮੰਜੀ ਸਾਹਿਬ ਰੱਖਿਆ, ਪਰ ਇਹ ਅਸਲ ਨਾਮ ਨਹੀਂ, ਉਹਦਾ ਨਾਮ ਹੈ ਦਮਾਲਗੜ੍ਹ, ਕਿਉਂਕਿ ਕੇਸ ਦੇ ਗੜ੍ਹ ਉੱਤੇ ਦਮਾਲਗੜ੍ਹ ਸ਼ੋਭਦਾ ਹੈ। There is a Gurdwara next to Kesgarh Sahib called Damalgarh. Baba Fateh Singh ji goes to Damalgarh Sahib. Baba Fateh Singh ji ने ਉੱਚਾ ਨੀਲਾ ਦਸਤਾਰ ਸਜਾਈ, ਦਮਾਲਾ ਸਜਾਇਆ। ਉਸ ਦਮਾਲੇ ਵਿੱਚੋਂ ਇੱਕ ਫਰਲਾ ਝੂਲਦਾ ਸੀਗਾ। ਬਾਬਾ ਜੀ ਨੇ ਨੀਲਾ ਬਾਣਾ ਪਾਇਆ, ਨੀਲਾ ਕਮਰ ਕਸਾ ਪਾਇਆ, ਨੀਲਾ ਹਜੂਰੀਆ ਲੈ ਲਿਆ, ਆਪਣੇ ਉੱਤੇ 2-2 3-3 ਕਿਰਪਾਨਾਂ ਪਹਿਨ ਲਈਆਂ, ਹੱਥ ਦੇ ਵਿੱਚ ਬਰਛੀ ਲੈ ਲਈ, ਨਾਲੇ ਪਿਸਤੌਲ ਜਿਤਨੇ ਵੀ ਸ਼ਾਸਤਰ ਪਾ ਹੁੰਦੇ ਸੀ ਦਮਾਲੇ ਨੂੰ ਚੱਕਰਾਂ ਨਾਲ ਲਿਸ ਕਰਕੇ ਰੱਖ ਦਿੱਤਾ। ਮਹਾਰਾਜ ਜੀ ਦੇ ਦਰਬਾਰ ਤੇ ਆਏ, ਜਕਾਰੇ ਛੱਡਦੇ ਦਮਾਲਗੜ੍ਹ ਵਾਲੇ ਅਸਥਾਨ ਤੋਂ, ਤੇ ਉਸ ਵੇਲੇ ਗੁਰੂ ਕੇ ਪਿਆਰਿਓ ਕੇਸਗੜ੍ਹ ਸਾਹਿਬ ਦੀ ਧਰਤੀ ਤੇ ਪਹੁੰਚੇ। ਮਹਾਰਾਜ ਨੇ ਉੱਠ ਕੇ ਤੇ ਦੋਵੇਂ ਹੱਥ ਉਲਾਰ ਕੇ ਬਾਬਾ ਫਤਿਹ ਸਿੰਘ ਜੀ ਦਾ ਸਵਾਗਤ ਕੀਤਾ ਤੇ ਇਹ ਗੱਲ ਆਖੀ ਸੀ, ਫਤਿਹ ਸਿੰਘ ਜੀ ਤੁਹਾਡੇ ਵਰਗਾ ਇੱਕ ਪੰਥ ਚੱਲੇਗਾ ਨੀਲੇ ਬਾਣੇ ਦੇ ਵਿੱਚ, ਸ਼ਸਤਰਾਂ ਦੇ ਵਿੱਚ ਲਿਸ ਫੌਜ ਚੱਲੇਗੀ ਤੇ ਉਹ ਫੌਜ ਹੋਏਗੀ ਮੇਰੀ ਲਾਡਲੀ ਫੌਜ ਨਿਹੰਗ ਸਿੰਘ। ਗੁਰੂ ਕੇ ਪਿਆਰਿਓ ਬਾਬਾ ਫਤਿਹ ਸਿੰਘ ਜੀ the whole ਸੰਗਤ ਗੁਰੂ ਗੋਬਿੰਦ ਸਿੰਘ, ਕਿਉਂਕਿ ਸਾਹਿਬਜ਼ਾਦਿਆਂ ਬਾਰੇ ਆਪਾਂ ਕਰ ਰਹੇ ਹਾਂ ਤੇ ਕੁਝ ਪਤਾ ਤਾਂ ਲੱਗੇ ਜੀਵਨ ਵਿੱਚ ਕੀ ਕੀ ਉਹਨਾਂ ਨੇ ਕੌਤਕ ਕੀਤੇ। ਮਹਾਰਾਜ 10ਵੇਂ ਪਾਤਸ਼ਾਹ ਨੇ ਆਖਿਆ ਅਕਾਲ ਪੁਰਖ ਦਾ ਬਾਣਾ ਪਹਿਨ ਕੇ ਆਵੇ। ਬਾਬਾ ਫਤਿਹ ਸਿੰਘ ਜੀ is so young at that time. This is in the last few years before they leave Anandpur Sahib. Baba Fateh Singh ji is sitting in the Sangat. Guru Gobind Singh Sahib Ji Maharaj says, is there any Sikh who can put on the clothes of God himself, who can put on the bana, the uniform of God himself? Baba Fateh Singh, young 4-5 years old, runs over to the other place, the other hill, where there's a Gurdwara called Damalgarh Sahib. Baba Fateh Singh ji ties a big tall ucha damala, a neele rang da blue damala, big tall dastar. Out of the top of that dastar there is a farla, a small amount of kapda, blue kapda coming down. Baba ji puts on a blue chola, he puts on a blue kamar kasa, he puts on a blue hajuriya, he puts on 2 or 3 swords. Imagine this young 5-year-old Sahibzada, he takes a spear in his hand, he puts a gun into his kamar kasa, and when he walks down from Damalgarh he is shouting Sat Sri Akal, Gurbar Akal, teri mehma apar, ਅਕਾਲ ਹੀ ਅਕਾਲ ਗਜਾਉਂਦੇ ਹੋਏ ਬਾਬਾ ਜੀ comes into Guru Gobind Singh's court. Maharaj ji gets up and says Baba Fateh Singh ji is wearing the bana of God. ਅਕਾਲ ਪੁਰਖ ਦਾ ਬਾਣਾ ਪਾ ਕੇ ਆਇਆ। ਪਿਆਰਿਓ ਉਸ ਵੇਲੇ ਗੁਰੂ ਕੇ ਪਿਆਰਿਓ ਇਹ ਪੜਿਆ ਜਾਂਦਾ ਹੈ ਨਿਹੰਗ ਸਿੰਘ ਦਲਾਂ ਦੇ ਅੰਦਰ, ਹਮ ਅਕਾਲੀ ਸਭ ਕੇ ਵਾਲੀ, ਹਮਾਰਾ ਪੰਥ ਨਿਆਰਾ ਹੈ, दीन मजहब का युद्ध जो कीना, खंडा फड़िया दो धारा है, शेई में मार सब दूर किनी, स्लोतर फड़िया करारा है, गगन मंडल में बुंगा हमारा महाकाल रखवारा है, सिर पर मुक्ट मुक्ट पर चक्कर आया अजब हुलारा है, नानक गुरु गोबिंद सिंह जी तुझ आगे शीस हमारा है। लट पर फरले सज रही गुरु शब्द की भई चमकार, प्रगटे गुरु गोबिंद सिंह जी ने सबको लिया उधार। गुरु जी ने फतेह सिंह जी को बुलाया, चले गो तोर जैसा पंथ ऐसा मुख से अलाया। महाराज जी calls Baba Fateh Singh and he says, Baba ji, a whole group, a whole army you will have, and that army will be called the Guru's beloved army, and that army is known today as the Nihang Singh army। खैर प्यारियो ਇਹੋ ਜਿਹੇ ਨੇ ਬਾਬਾ ਫਤਿਹ ਸਿੰਘ ਜੀ ਮਹਾਰਾਜ। ਅਨੰਦਪੁਰ ਸਾਹਿਬ ਦੇ ਇਤਿਹਾਸ ਵੱਲ ਅੱਜ ਆਪਾਂ ਆਈਏ। 1704 ਮਈ ਦਾ ਮਹੀਨਾ ਹੈ, ਘੇਰਾ ਪੈ ਜਾਂਦਾ ਆ ਚਾਰੇ ਪਾਸੇ ਅਨੰਦਪੁਰ ਸਾਹਿਬ। In 1704 in May, Anandpur Sahib is surrounded on all 4 corners। ਪਿਆਰਿਓ ਜਿੱਧਰ ਵੀ ਜਾਂਦੇ ਆ, ਜਿੱਧਰ ਵੀ ਦਿਸਦਾ ਆ ਨਾ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਮੁਗਲਾਂ ਦੀ ਫੌਜ ਇਸ ਤਰ੍ਹਾਂ ਦਿਸ ਰਹੀ ਹੈ ਜਿਵੇਂ ਹਨੇਰੀ ਪਈ ਹੋਈ ਹੈ ਬਾਹਰ। There are so many Mughals, around 1 million have surrounded Anandpur Sahib. Imagine 1 million have surrounded Anandpur Sahib. Not a few thousand, millions. खैर प्यारियो इत्थे 10 ਲੱਖ ਦਾ ਕਹਿੰਦੇ ਨੇ ਕਿ ਘੇਰਾ ਪਿਆ ਹੋਇਆ ਹੈ। ਉਹ ਪਿਆਰਿਓ ਉਹੀ ਘੇਰਾ ਆ ਜਿਸ ਘੇਰੇ ਵਿੱਚ ਭਾਈ ਕਨਈਆ ਜੀ ਨੇ ਮਸ਼ਕ ਦੇ ਵਿੱਚ ਪਾਣੀ ਪਾ ਕੇ ਤੇ ਇਹ ਗੱਲ ਦਸੀ ਸੀ, ਨਾ ਕੋ ਬੈਰੀ
नहीं बेगाना सगल संग हमको बने आई। It was in this siege where Guruji is surrounded by millions. This is where Bhai Kanhaiya ji went out in this battle. This is where Bhai Kanhaiya ji, imagine you're surrounded by millions, but a Sikh has so much love inside his heart, he is even giving war again to the enemy. खैर प्यारिओ, मई दा समा आउंदा है, चलदियां चलदियां सियाल दी रुत आउंदी है। सच्चे पातशाह जी महाराज उन्हां दे ਸਿੰਘਾਂ ਨੂੰ ਮੁਗਲ ਚਾਹੁੰਦੇ ਨੇ, ਇੱਕ ਪਾਸੇ ਸੂਬਾ ਏ ਸਰਹੰਦ, ਇੱਕ ਪਾਸੇ ਸੂਬਾ ਏ ਲਾਹੌਰ, ਇੱਕ ਪਾਸੇ 22 ਧਾਰ ਦੇ ਰਾਜੇ। on one side there is Suba Sarhand, on the other side there is Suba Lahore, on the other side there are all the Raje 22 Dhar, the 22 different areas of around Anandpur Sahib. They have all encircled the Guru. प्यारे और रस्त बस अंदरों आनी हट गई, food doesn't come in to Anandpur Sahib। ਇਹ ਸੋਚਦੇ ਸੀ ਕਿ ਸਿੰਘਾਂ ਨੂੰ ਭੁੱਖ ਦੇ ਮਾਰੇ ਇਹਨਾਂ ਤੋਂ ਕਿਲਾ ਛਡਾਵਾਂਗੇ, ਪਰ ਇਹਨਾਂ ਨੂੰ ਇਹ ਨਹੀਂ ਪਤਾ ਕਲਗੀਧਰ ਪਾਤਸ਼ਾਹ ਨੇ ਖੰਡੇ ਦੀ ਧਾਰ ਦੇ ਵਿੱਚ ਜਪਜੀ ਸਾਹਿਬ ਦੀ ਬਾਣੀ ਦੇ ਅੰਦਰ ਇਹਨਾਂ ਨੂੰ ਘੋਲ ਕੇ ਪਿਲਾ ਦਿੱਤਾ ਹੈ। ਕੀਤਿਆਂ ਦੁੱਖ ਭੂਖ ਸਦ ਮਾਰ ਇਹ ਪੇਦਾਤ ਤੇਰੀ ਦਾਤਾਰ। ਇਹ ਤਾਂ ਸਿੰਘ ਅੰਮ੍ਰਿਤ ਵੇਲੇ ਰੋਜ਼ ਉੱਠ ਕੇ ਪੜ੍ਹਦੇ ਨੇ, ਜੋ ਤੁਧ ਭਾਵੈ ਸਾਈ ਭਲੀ ਕਾਰ ਤੂੰ ਸਦਾ ਸਲਾਮਤ ਨਿਰੰਕਾਰ। Every day they think the Singhs will give up because of hunger, but in your Nitnem, oh Guru Gobind Singh Ji's Khalsa, don't give up your Nitnem. The Singhs didn't have food to eat, they didn't have water to drink, but they had their Nitnem. They thought, the army outside thought that hunger would kill the Singhs, but every day in Japji Sahib they read Kityan Dukh Bhuk Sadma. Doesn't matter how much pain comes, doesn't matter how much hunger comes, e pe daat teri daatar, even pain is a gift of God. Guru ke pyareo andar dukh andar bhukh, par Guru ke pyareo andar naam da sukh bhi hai। Singh ਜਿਹੜੇ ਆ ਉਹ ਇੱਕ ਇੱਕ ਕਰਕੇ ਮਈ ਦਾ ਮਹੀਨਾ ਜਾਂਦਾ, ਜੂਨ ਜੁਲਾਈ ਅਗਸਤ ਸਤੰਬਰ ਤੇ ਪਿਆਰਿਓ ਨਵੰਬਰ ਦਸੰਬਰ ਦਾ ਮਹੀਨਾ ਜਿਹਨੂੰ ਅਸੀਂ ਪੰਜਾਬੀ ਚ ਪੋਹ ਕਹਿੰਦੇ ਆ, ਉਹ ਮਹੀਨਾ ਆਉਣ ਵਾਲਾ ਹੈ। ਸਿੰਘ ਜਿਹੜੇ ਆ ਉਹ ਤਰਾ ਕਰਕੇ, ਕਈ ਸਿੰਘ ਜਿਹੜੇ ਆ ਭੁੱਖ ਦੇ ਦੁੱਖ ਦੇ ਨਾਲ ਸ਼ਹੀਦ ਹੋ ਗਏ, ਕਈ ਸਿੰਘਾਂ ਨੂੰ ਬਿਮਾਰੀਆਂ ਲੱਗ ਕੇ ਤੇ ਪਿਆਰਿਓ ਸ਼ਹੀਦ ਹੋ ਗਏ। ਤੇ ਮੈਂ ਬੇਨਤੀ ਕਰਾਂ, ਇਹੋ ਜਿਹਾ ਸਮਾਂ ਸੀ ਇਤਿਹਾਸ ਵਿੱਚ ਲਿਖਿਆ ਹੈ, ਸਿੰਘ ਰਾਤ ਨੂੰ ਜਦੋਂ ਬਿਰਾਜਮਾਨ ਵੀ ਹੁੰਦੇ ਸੀ ਨਾ, ਤੇ ਆਪਣੇ ਹੱਥਾਂ ਦੇ ਵਿੱਚ ਸ੍ਰੀ ਸਾਹਿਬਾਂ ਲੈ ਕੇ, ਹੱਥਾਂ ਦੇ ਨਾਲ ਸ੍ਰੀ ਸਾਹਿਬਾਂ ਨੂੰ ਬੰਨ ਕੇ ਤੇ ਰਾਤ ਨੂੰ ਆਰਾਮ ਕਰਦੇ ਹੁੰਦੇ ਸੀ। Even in these 6 months, the siege, no food is coming in Anandpur Sahib. Singhs start dying of hunger, but they don't turn their back on Guru Gobind Singh. Singhs start dying of thirst. I'm saying it's very easy to say die of hunger, but it's very hard to die. Dying of hunger is the worst death ever. Imagine in Anandpur Sahib, Guruji's own Sahibzade they don't have enough food to eat every day. The Guru Singhs are dying day by day. Maharaji looks at the fauja te pyareo ਉਸ ਵੇਲੇ ਇਹ ਦੱਸਿਆ ਜਾਂਦਾ ਹੈ ਕਿ ਮਹਾਰਾਜ ਜੀ ਦਾ ਪ੍ਰਸ਼ਾਦੀ ਹਾਥੀ ਜਿਹੜਾ ਆਪਣੀ ਸੁੰਡ ਦੇ ਵਿੱਚ ਸੱਚੇ ਪਾਤਸ਼ਾਹ ਜੀ ਨੂੰ ਚੌਰ ਕਰਦਾ ਸੀ, ਮਹਾਰਾਜ ਜੀ ਦੇ ਚਰਨਾਂ ਦਾ ਇਸ਼ਨਾਨ ਕਰਾਉਂਦਾ ਸੀ, ਸੋਨੇ ਦੇ ਤੀਰਾਂ ਨੂੰ ਆਪ ਜਾ ਕੇ ਤੇ ਲੱਭਦਾ ਸੀ, ਉਹ ਵੀ ਤਰਾ ਕਰਕੇ ਤੇ ਪਿਆਰਿਓ ਮਹਾਰਾਜ ਜੀ ਦੇ ਸਾਹਮਣੇ ਦਮ ਤੋੜ ਜਾਂਦਾ ਹੈ। Maharaj ji Singhs are dying. The Prashadi Hathi that would wash Guru Gobind Singh Ji's feet and do chore to Guru Gobind Singh Sahib Ji Maharaj, even that died inside Anandpur Sahib. प्यारियो जो समा है वो तकरीबन नेड़े आ गया है, मैं 2 मिनट समाप्ति कर दियांगा। In that time प्यारियो सियाल दा महीना आ जाता है, ठंड जेड़ी है वो चारों पासियों आनंदपुर साहब ते पूरा अपना असर दिखा रही है। ते उस वेले ये जेड़े पहाड़ी राजे ने ये श्री गुरु गोबिंद सिंह जी महाराज जी दे कोल कसमां खांदे। आप जी ने सुनिया है, the पहाड़ी राजे, the Mughals, they come and they look at Anandpur Sahib, they can't attack, they can't get into Anandpur Sahib, the Singhs are fighting so ferociously, so they come and they swear upon their faith। प्यारियो पहली बार ये कसमां खांदे ने ते महाराज ने ਸਿੰਘਾਂ ਨੂੰ आख्या, ਸਿੰਘो इन्हां दियां कसमां उत्ते यकीन ना करियो। महाराज जी
ਇਹ ਕਸਮਾਂ ਖਾ ਰਹੇ ਨੇ, ਆਪਾਂ ਤੁਰ ਚਲੀਏ। ਮਹਾਰਾਜ ਨੇ ਆਖਿਆ ਸਿੰਘੋ ਕੁਝ ਖੱਚਰਾਂ ਲੱਦ ਲਓ, ਇਹਨਾਂ ਦੇ ਉੱਤੇ ਪਾਟੇ ਹੋਏ ਜਿਹੜੇ ਵਸਤਰ ਆ, ਟੁੱਟੇ ਹੋਏ ਜਿਹੜੇ ਛਿੱਤਰ ਆ, ਤੇ ਪਿਆਰਿਓ ਜਿਹੜੇ ਜਾਨਵਰਾਂ ਦੀਆਂ ਹੱਡੀਆਂ ਲੱਦ ਕੇ ਤੇ ਉੱਤੋਂ ਚੰਗੀ ਤਰ੍ਹਾਂ ਇਹਨਾਂ ਨੂੰ ਢੱਕ ਦਿਓ। ਜਦੋਂ ਉਹਨਾਂ ਖੱਚਰਾਂ ਨੂੰ ਬਾਹਰ ਭੇਜਿਆ ਗਿਆ, ਇੱਕਦਮ ਪਹਾੜੀ ਰਾਜੇ ਸੋਚਦੇ ਸੀ, ਤੁਰਕ ਸੋਚਦੇ ਸੀ ਗੁਰੂ ਗੋਬਿੰਦ ਸਿੰਘ ਜੀ ਦਾ ਖਜ਼ਾਨਾ ਆ ਗਿਆ। ਜਦੋਂ ਟੁੱਟ ਕੇ ਪੈ ਗਏ, ਮਹਾਰਾਜ ਨੇ ਸਿੰਘਾਂ ਨੂੰ ਆਖਿਆ ਸਿੰਘੋ ਇਹਨਾਂ ਦੀਆਂ ਦੇਖ ਲਈਆਂ ਕਸਮਾਂ। As soon as Maharaj Ji says to the Singhs, these Pahadi Raje, they are swearing upon their holy books, the Gita and the Quran, but Maharaj said, don't trust them. They have no religion. The Singhs said, Maharaj, we are dying of hunger inside, let us leave. And at that point, Maharaj Ji says, cover donkeys and make a car, and cover the car with all of the things which are left over, all of the shoes which are ripped up, all of the clothes which are ripped up, and cover it with a cloth on top. As soon as they sent it outside of Anandpur Sahib, the Mughal army attacked. Maharaj Ji said, look at their promises. Pyareo, khair, ਆਪਾਂ ਫਿਰ ਵੀ ਅੱਜ ਅਨੰਦਪੁਰ ਸਾਹਿਬ ਛੱਡਣ ਤੱਕ ਮੈਂ ਚਾਹੁੰਦਾ ਸੀ ਕਿ ਆਪਾਂ ਸ਼ੁਰੂਆਤ ਕਰੀਏ। ਇਤਿਹਾਸ ਦੀ ਆਰੰਭਤਾ ਭਾਵੇਂ ਨਹੀਂ ਹੋਈ, ਪਰ ਪਿਆਰਿਓ ਕਵੀ ਸੰਤੋਖ ਸਿੰਘ ਜੀ ਜਦੋਂ ਕੋਲ ਬਹਿੰਦੇ ਆ ਨਾ, ਤੇ ਜਦੋਂ ਇਹ ਸੂਰਜ ਪ੍ਰਕਾਸ਼ ਜਿਹੜਾ ਗ੍ਰੰਥ ਆ ਇਹ ਕੋਲ ਖੋਲਿਆ ਜਾਂਦਾ ਹੈ ਨਾ, ਤੇ ਉਹ ਕਵੀ ਜੀ ਕੋਲ ਬੈਠਦੇ ਆ, ਜਿਨ੍ਹਾਂ ਨੇ ਜਦੋਂ ਕਵੀ ਸੰਤੋਖ ਸਿੰਘ ਜੀ ਦੇ ਪ੍ਰਾਣ ਨਿਕਲੇ ਨਾ, ਉਦੋਂ ਪਤਾ ਉਹਨਾਂ ਦੇ ਅਖੀਰਲੇ ਬਚਨ ਕੀ ਸੀ। ਕਹਿੰਦੇ ਸੀ, ਅਰ ਆਨ ਕੀ ਆਸ ਨਿਰਾਸ ਭਈ ਕਲਗੀ ਧਰ ਬਾਸ ਕੀਓ ਮਨ ਮਾਹੀ। ਇਹ ਉਹ ਕਵੀ ਹੈ ਜਿਹੜੇ ਕਵੀ ਨੇ ਜਦੋਂ ਉਹਦੇ ਸਾਹ ਨਿਕਲੇ ਇਹ ਗੱਲ ਆਖੀ ਸੀ, ਹੁਣ ਮੈਨੂੰ ਹੋਰ ਕੋਈ ਨਹੀਂ ਦਿਸਦਾ, ਮੈਨੂੰ ਕੇਵਲ ਕਲਗੀਧਰ ਪਾਤਸ਼ਾਹ ਜੀ ਹੁਣ ਦਿਸ ਰਹੇ ਆ। ਕਵੀ ਸੰਤੋਖ ਸਿੰਘ, we haven't gone into the history from here, but Kavi Santokh Singh is such a poet. When he was lying on his deathbed, he said, all I can see now is Guru Gobind Singh, no one else. ਖੈਰ ਪਿਆਰਿਓ, ਕਿਵੇਂ ਇਹ ਕਸਮਾਂ ਦੁਬਾਰਾ ਫਿਰ ਖਾਂਦੇ ਨੇ, ਕਿਵੇਂ ਕੁਝ ਸਿੰਘ ਜਿਹੜੇ ਆ ਕਿਲੇ ਨੂੰ ਛੱਡ ਜਾਂਦੇ ਆ, ਕਿਵੇਂ ਮਾਤਾ ਗੁਜਰੀ ਜੀ ਬੇਨਤੀਆਂ ਕਰਦੇ ਆ, ਤੇ ਕਿਵੇਂ ਰਾਤ ਦੇ ਹਨੇਰੇ ਦੇ ਵਿੱਚ ਕਲਗੀਧਰ ਪਾਤਸ਼ਾਹ ਅਨੰਦਪੁਰ ਸਾਹਿਬ ਦੇ ਕਿਲੇ ਨੂੰ ਛੱਡਦੇ ਆ, ਉਹ ਆਪਾਂ ਕੱਲ ਦੇ ਦੀਵਾਨ ਵਿੱਚ ਸਰਵਣ ਕਰਾਂਗੇ। In tomorrow's divan we will hear how your 10th Guru leaves ਸ੍ਰੀ ਅਨੰਦਪੁਰ ਸਾਹਿਬ। ਆਓ ਪਿਆਰਿਓ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਬਾਬਾ ਜੀ ਦਰਬਾਰ ਵਿੱਚ ਆਏ ਨੇ, ਉਹਨਾਂ ਨੂੰ ਦੋਵੇਂ ਹੱਥ ਜੋੜ ਕੇ ਮੈਂ ਜੀਓ ਆਇਆ ਆਖਦਾ ਆ। ਮਹਾਰਾਜ ਕਿਰਪਾ ਕਰੇ ਇਹੋ ਜਿਹੇ ਗੁਰਸਿੱਖਾਂ ਦੀ, ਇਹੋ ਜਿਹੇ ਮਹਾਤਮਾਵਾਂ ਦੀ ਸੰਗਤ ਸਾਨੂੰ ਮਿਲਦੀ ਰਹੇ। ਆਓ ਪਿਆਰਿਓ, ਅਖੀਰਲੀਆਂ ਇਹ ਪੰਕਤੀਆਂ ਜਿੱਥੋਂ ਆਪਾਂ ਕੱਲ ਇਤਿਹਾਸ ਸ਼ੁਰੂ ਕਰਨਾ ਹੈ, ਉਹ ਪੰਕਤੀਆਂ ਸਰਵਣ ਕਰਕੇ ਸਮਾਪਤੀ ਕਰੀਏ। ਸਭਨ ਸੁਨਿਓ ਗੁਰ ਬਾਕ ਕੋ ਪਏ ਤਿਆਰ ਸਮਦਾਏ, ਆਯੁਧ ਗਨ ਸਿੰਘਨ ਤਰੇ ਹੋਏ ਸਵਧਾਨ ਤਦਾਏ। ਹੇ ਗੋਬਿੰਦ ਹੇ ਗੋਪਾਲ ਹੇ ਦਇਆਲ ਲਾਲ, ਪ੍ਰਾਨਨਾਥ ਅਨਾਥ ਸਖੇ ਦੀਨ ਦਰਦ ਨਿਵਾਰ। ਹੇ ਸਮਰਾਟ ਅਗਮ ਪੂਰਨ मोहे मैं आतार, अंधकूप महापयान नानक पारे उतार। आए प्रभ शरणागति कृपा निध दयाल, एक अखर हर मन बस्त नानक होत निहाल। कथा निता व्रत होत है सुनो सिंह सुजान, नानक गुरु गोबिंद सिंह जी सदा करत कल्याण। वाहिगुरु जी का खालसा वाहिगुरु जी की